ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਸ਼ੋਅ ਦੇ ਵਿੱਚ ਅਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਲੱਗੀ ਹੋਈ ਜੰਗ ਦੇ ਬਾਰੇ। ਦੋਸਤੋ, ਵਰਲਡ ਵਾਰ 2 ਤੋਂ ਬਾਅਦ USSR ਜੋ ਕਿ ਸੋਵੀਅਤ ਯੂਨੀਅਨ ਇੱਕ ਵੱਡੀ ਪਾਵਰ ਬਣ ਕੇ ਉੱਭਰਦਾ ਹੈ ਅਤੇ ਉਸ ਨੂੰ ਕੰਟਰੋਲ ਕਰਨ ਦੇ ਲਈ ਅਮਰੀਕਾ ਅਤੇ ਉਸ ਦੇ ਮਿੱਤਰ ਦੇਸ਼ਾਂ ਦੇ ਵੱਲੋਂ ਨੇਟੋ ਦਾ ਗਠਨ ਕੀਤਾ ਜਾਂਦਾ ਹੈ 1949 ਦੇ ਵਿੱਚ। ਅਤੇ ਅੱਜ ਉਹੀ ਨੇਟੋ ਯੂਕਰੇਨ ਦੇ ਵਿੱਚ ਜੰਗ ਦੇ ਵਿੱਚ ਉਲਝਿਆ ਹੋਇਆ ਹੈ ਰਸ਼ੀਆ ਦੇ ਨਾਲ, ਜਿਸ ਦੇ ਕਿ ਰਿਜ਼ਲਟ ਬਹੁਤ ਹੀ ਭਿਆਨਕ ਹੋ ਸਕਦੇ ਹਨ, ਜਿਨ੍ਹਾਂ ਵਿੱਚ ਕਿ ਵਰਲਡ ਵਾਰ 3 ਦੀ ਵੀ ਸ਼ੁਰੂਆਤ ਵੀ ਹੋ ਸਕਦੀ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇਸ ਕੌਨਫਲਿਕਟ ਦੇ ਬਾਰੇ ਕਿ ਮਾਡਰਨ ਹਿਸਟਰੀ ਦੇ ਵਿੱਚ ਇਸ ਕੌਨਫਲਿਕਟ ਨੂੰ ਕਿੱਦਾਂ ਅਤੇ ਕਿੱਥੇ ਵਧਾਇਆ ਗਿਆ। 1961 ਦੇ ਵਿੱਚ ਅਮਰੀਕਾ ਦੇ ਵੱਲੋਂ ਜੁਪੀਟਰ ਮਿਸਾਈਲਾਂ ਟਰਕੀ ਅਤੇ ਇਟਲੀ ਦੇ ਵਿੱਚ ਲਗਾ ਦਿੱਤੀਆਂ ਜਾਂਦੀਆਂ ਹਨ, ਜੋ ਕਿ ਨਿਊਕਲੀਅਰ ਮਿਸਾਈਲਾਂ ਹੁੰਦੀਆਂ ਹਨ। ਉਸ ਨੂੰ ਦੇਖਦੇ ਹੋਏ ਉਸ ਸਮੇਂ ਦੇ USSR ਦੇ ਸ਼ਾਸਕ ਨਿਕਿਤਾ ਖਰੁਸ਼ਚੋਵ ਵੱਲੋਂ ਕਿਊਬਾ ਦੇ ਵਿੱਚ ਨਿਊਕਲੀਅਰ ਮਿਸਾਈਲਾਂ ਲਗਾ ਦਿੱਤੀਆਂ ਜਾਂਦੀਆਂ ਹਨ। ਜਦੋਂ ਇਸ ਗੱਲ ਦਾ ਪਤਾ ਉਸ ਸਮੇਂ ਦੇ ਰਾਸ਼ਟਰਪਤੀ ਅਮਰੀਕਾ ਦੇ ਜੌਨ ਐਫ ਕੈਨੇਡੀ ਨੂੰ ਪਤਾ ਲੱਗਦਾ ਹੈ ਤਾਂ ਉਹ ਉਸੇ ਸਮੇਂ ਬਲੌਕੇਡ ਲਗਾ ਦਿੰਦੇ ਹਨ ਕਿਊਬਾ ਦੇ ਵਿੱਚ ਅਤੇ ਸ਼ੁਰੂ ਹੋ ਜਾਂਦੀ ਹੈ ਕਿਊਬਾ ਮਿਸਾਈਲ ਕ੍ਰਾਈਸਿਸ ਦਾ ਸ਼ੁਰੂਆਤ ਹੋ ਜਾਂਦੀ ਹੈ। ਦੋਸਤੋ, ਇਸ ਮੁੱਦੇ ਨੂੰ ਵਧਾਉਣ ਦੇ ਲਈ CIA ਦੇ ਵੱਲੋਂ ਅਤੇ ਉਸ ਸਮੇਂ ਦੀ ਫੋਰਸਾਂ ਦੇ ਵੱਲੋਂ ਕਿਊਬਾ ਦੇ ਉੱਤੇ ਹਮਲਾ ਕਰਨ ਦੀ ਸਲਾਹ ਦਿੱਤੀ ਗਈ ਜੌਨ ਐਫ ਕੈਨੇਡੀ ਨੂੰ, ਪਰ ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ। ਜੌਨ ਐਫ ਕੈਨੇਡੀ ਨੇ ਆਪਣੇ ਭਰਾ ਰਾਬਰਟ ਕੈਨੇਡੀ ਨੂੰ USSR ਦੇ ਵਿੱਚ ਨਿਕਿਤਾ ਖਰੁਸ਼ਚੋਵ ਦੇ ਨਾਲ ਗੱਲ ਕਰਨ ਦੇ ਲਈ ਭੇਜਿਆ ਅਤੇ ਦੋਵਾਂ ਦੇ ਵਿੱਚ ਗੁਪਤ ਤਰੀਕੇ ਦੇ ਨਾਲ ਸੰਧੀ ਹੋਈ ਕਿ ਅਮਰੀਕਾ ਆਪਣੀਆਂ ਮਿਸਾਈਲਾਂ ਟਰਕੀ ਅਤੇ ਇਟਲੀ ਦੇ ਵਿੱਚੋਂ ਕੱਢੇਗਾ ਅਤੇ USSR ਆਪਣੀ ਮਿਸਾਈਲਾਂ ਕਿਊਬਾ ਦੇ ਵਿੱਚੋਂ। ਉਸ ਤੋਂ ਬਾਅਦ 13 ਦਿਨ ਦੇ ਬਲੌਕੇਡ ਤੋਂ ਬਾਅਦ ਕਿਊਬਾ ਮਿਸਾਈਲ ਕ੍ਰਾਈਸਿਸ ਟਲ ਜਾਂਦਾ ਹੈ ਅਤੇ ਦੁਨੀਆ ਨਿਊਕਲੀਅਰ ਜੰਗ ਤੋਂ ਬਚ ਜਾਂਦੀ ਹੈ। ਦੋਸਤੋ, 1991 ਦੇ ਵਿੱਚ USSR ਇੱਕ ਕਾਫੀ ਕਮਜ਼ੋਰ ਦੇਸ਼ ਬਣ ਚੁੱਕਿਆ ਸੀ। ਉਸ ਦੇ ਕਈ ਕਾਰਨ ਸਨ, ਜਿਨ੍ਹਾਂ ਵਿੱਚੋਂ ਕਿ ਆਰਥਿਕ, ਅਫਗਾਨਿਸਤਾਨ ਦੇ ਵਿੱਚ ਲੱਗੀ ਹੋਈ ਜੰਗ ਅਤੇ ਕਲਚਰਲ ਡਿਫਰੈਂਸਿਸ ਸਨ। ਜਦੋਂ USSR ਡਿੱਗਦਾ ਹੈ ਤਾਂ ਉਸ ਸਮੇਂ ਜੇਮਸ ਬੇਕਰ ਨੇ ਇਹ ਗੱਲ ਕਹੀ ਕਿ ਨੇਟੋ 1 ਇੰਚ ਵੀ ਈਸਟ ਵੱਲ ਨਹੀਂ ਵਧੇਗਾ, ਜੋ ਕਿ ਇੱਕ ਤਰ੍ਹਾਂ ਦਾ ਮਿਕਾਇਲ ਗੋਰਬਾਚੋਵ ਅਤੇ ਜਾਰਜ W ਬੁਸ਼ ਸੀਨੀਅਰ ਦੇ ਵਿੱਚ ਸਮਝੌਤਾ ਸੀ। ਪਰ ਨੇਟੋ ਆਪਣੀ ਗੱਲ ਤੇ ਨਾ ਰਿਹਾ ਅਤੇ ਈਸਟ ਵੱਲ ਵੱਧਦਾ ਹੀ ਰਿਹਾ। ਦੋਸਤੋ, ਤੁਹਾਨੂੰ ਸੁਣਾਉਂਦੇ ਹਾਂ ਰਾਬਰਟ ਕੈਨੇਡੀ ਜੂਨੀਅਰ ਜੋ ਕਿ ਬੌਬੀ ਕੈਨੇਡੀ ਦੇ ਬੇਟੇ ਅਤੇ ਡੈਮੋਕ੍ਰੇਟ ਪਾਰਟੀ ਦੇ ਨੁਮਾਇੰਦੇ ਹਨ ਅਤੇ ਇਸ ਸਮੇਂ ਡੈਮੋਕ੍ਰੇਟ ਪਾਰਟੀ ਦੇ ਵਿੱਚ ਰਾਸ਼ਟਰਪਤੀ ਚੋਣ ਦੇ ਲਈ ਰਨ ਕਰ ਰਹੇ ਹਨ ਦਾ ਨੇਟੋ ਦੇ ਐਕਸਟੈਂਸ਼ਨ ਬਾਰੇ ਕੀ ਕਹਿਣਾ ਹੈ। Russians in 1991 and 1992 repeatedly and in writing, although not in a signed treaty, that if they removed the 400 troops from Germany and allowed Germany to reunite under NATO, that we would not move NATO 1 inch to the east. We've since then moved it 1,000 miles to the east and 14 countries. Not only that, but we have put Aegis missile systems which can launch nuclear missiles in Romania and Poland, right on the Russian border. The Russians, Bill Burns, who was the US ambassador to Russia at that time and is now the head of the CIA, sent a famous memo in which he said, if you moved NATO into the Ukraine, it is a red line that cannot be crossed. All of these... ਇਸ ਰਾਬਰਟ ਕੈਨੇਡੀ ਜੂਨੀਅਰ ਨੇਟੋ ਦੇ ਵਾਅਦੇ ਬਾਰੇ ਦੱਸਦੇ ਹੋਏ। ਦੋਸਤੋ, 1991 ਦੇ ਵਿੱਚ USSR ਕੋਲੈਪਸ ਹੋ ਜਾਂਦਾ ਹੈ ਅਤੇ ਇੱਕ ਨਵਾਂ ਮੁਲਕ ਬਣਦਾ ਹੈ ਰਸ਼ੀਆ। ਰਸ਼ੀਆ ਆਰਥਿਕ ਤੌਰ ਤੇ ਕਾਫੀ ਕਮਜ਼ੋਰ ਮੁਲਕ ਸੀ ਅਤੇ ਅਨਸਟੇਬਿਲਿਟੀ ਅਤੇ ਅਨਾਰਕੀ ਹਰ ਪਾਸੇ ਹੀ ਫੈਲੀ ਹੋਈ ਸੀ ਅਤੇ ਰਸ਼ੀਆ ਦੇ ਲੋਕਾਂ ਦਾ ਪਹਿਲੀ ਵਾਰੀ ਸਾਹਮਣਾ ਹੁੰਦਾ ਹੈ ਡੈਮੋਕ੍ਰੇਸੀ ਦੇ ਨਾਲ।
ਫਿਰ 1999 ਦੇ ਵਿੱਚ ਵਾਲਦੀਮੀਰ ਪੁਤਿਨ ਇਸ ਅਨਸਟੇਬਲ ਦੇਸ਼ ਦੀ ਕਮਾਨ ਸੰਭਾਲਦੇ ਹਨ ਅਤੇ ਇਸ ਦੇਸ਼ ਨੂੰ ਸਟੇਬਿਲਿਟੀ ਦੇ ਰਾਹ ਦੇ ਵੱਲ ਲੈ ਜਾਂਦੇ ਹਨ। ਉਹਨਾਂ ਦੇ ਸਾਹਮਣੇ ਕਾਫੀ ਮੁਸ਼ਕਲਾਂ ਸਨ, ਜਿਨ੍ਹਾਂ ਦੇ ਵਿੱਚੋਂ ਰਸ਼ੀਆ ਦੀ ਆਰਥਿਕ ਹਾਲਤ ਅਤੇ ਚਚੇਨੀਆ ਦੇ ਵਿੱਚ ਵੱਧਦਾ ਹੈ ਵਿਦਰੋਹ ਇੱਕ ਸਨ। ਦੋਸਤੋ, 2003 ਦੇ ਵਿੱਚ ਜਾਰਜ ਡਬਲਿਊ ਬੁਸ਼ ਜੂਨੀਅਰ ਇਰਾਕ ਦੇ ਉੱਤੇ ਹਮਲਾ ਕਰ ਦਿੰਦੇ ਹਨ ਅਤੇ ਉਹ ਇਹ ਕਹਿੰਦੇ ਹਨ ਕਿ ਸਦਾਮ ਹੁਸੈਨ ਦੇ ਕੋਲ ਵੈਪਨਸ ਆਫ ਮਾਸ ਡਿਸਟਰਕਸ਼ਨ ਸਨ, ਜੋ ਕਿ ਇੱਕ ਝੂਠ ਸੀ। ਵਾਲਦੀਮੀਰ ਪੁਤਿਨ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜਾਰਜ ਡਬਲਿਊ ਬੁਸ਼ ਨੇ ਉਹਨਾਂ ਨੂੰ ਇੱਕ ਕਮਜ਼ੋਰ ਦੇਸ਼ ਦਾ ਨੇਤਾ ਜਾਣਦੇ ਹੋਏ ਉਹਨਾਂ ਦੀ ਗੱਲ ਨਾ ਸੁਣੀ। ਇਹ ਗੱਲ ਪੁਤਿਨ ਦੇ ਦਿਲ ਦੇ ਵੀ ਲੱਗੀ। ਫਿਰ 2008 ਦੇ ਵਿੱਚ ਉਹੀ ਜਾਰਜ ਡਬਲਿਊ ਬੁਸ਼ ਜੂਨੀਅਰ ਇਹ ਕਹਿੰਦੇ ਹਨ ਕਿ ਜਾਰਜੀਆ ਅਤੇ ਯੂਕਰੇਨ ਨੂੰ ਨੇਟੋ ਦਾ ਹਿੱਸਾ ਬਣਾਇਆ ਜਾਵੇ, ਪਰ ਰਸ਼ੀਆ ਨੇ ਇਹ ਗੱਲ ਸੁਣਦੇ ਹੀ 2008 ਦੇ ਵਿੱਚ ਜਾਰਜੀਆ ਦੇ ਵਿੱਚ ਆਪਰੇਸ਼ਨ ਕਰ ਦਿੱਤਾ ਅਤੇ ਨੇਟੋ ਨੂੰ ਇਹ ਸੰਦੇਸ਼ ਦਿੱਤਾ ਕਿ ਯੂਕਰੇਨ ਨੂੰ ਬਫਰ ਜ਼ੋਨ ਹੀ ਰਹਿਣ ਦਿੱਤਾ ਜਾਵੇ ਅਤੇ ਉਸ ਨੂੰ ਨੇਟੋ ਦਾ ਪਾਰਟ ਬਣਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਦੋਸਤੋ, 2014 ਦੇ ਵਿੱਚ ਡੈਮੋਕ੍ਰੈਟਿਕਲੀ ਚੁਣੀ ਹੋਈ ਸਰਕਾਰ ਯੂਕਰੇਨ ਦੀ, ਜੋ ਕਿ ਪ੍ਰੋ ਰਸ਼ੀਅਨ ਸੀ, ਜਿਸ ਦਾ ਨੇਤਰਤਵ ਵਿਕਟਰ ਯਾਨੂਕੋਵਿਚ ਕਰ ਰਹੇ ਸਨ। ਉਹਨਾਂ ਦਾ ਤਖਤਾ ਪਲਟ CIA ਦੇ ਦੁਆਰਾ ਕੂ ਕਰਕੇ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਰਸ਼ੀਆ ਭੱਜਣ ਦੇ ਲਈ ਮਜਬੂਰ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਰਸ਼ੀਆ ਦਾ ਪਪਟ ਕਿਹਾ ਜਾਂਦਾ ਹੈ ਅਤੇ ਯੂਕਰੇਨ ਦੇ ਵਿੱਚ ਕਠਪੁਤਲੀ ਸਰਕਾਰ ਬਿਠਾ ਦਿੱਤੀ ਜਾਂਦੀ ਹੈ। Famous Hollywood director Oliver Stone has claimed the CIA had its fingerprints all over Ukraine's 2014 revolution that led to former President Viktor Yanukovych fleeing office. In a Facebook post, the 68-year-old film veteran claimed that it was radical, well-armed neo-Nazis who launched the coup, forcing the then Kremlin-leaning president to pack his bags for Moscow following, quote, repeated assassination attempts. Stone aired his views after speaking with Yanukovych in Russia for 4 hours in preparation for a future feature documentary in English about his story. In the social media post, Stone said, he, Viktor Yanukovych, was the legitimate president of Ukraine until he suddenly wasn't on February 22nd of this year. Details to follow in the documentary, but it seems clear that the so-called shooters who killed 14 policemen, wounded some 85 and killed 45 protesting civilians were outside third-party agitators. Many witnesses, including Yanukovych and police officials, believe these foreign elements were introduced by pro-Western factions with CIA fingerprints on it. ਦੋਸਤੋ, ਡਨਬਾਸ ਇਲਾਕੇ ਦੇ ਵਿੱਚ 2014 ਦੇ ਵਿੱਚ ਵੀ ਯੂਕਰੇਨ ਦੇ ਵੱਲੋਂ ਹੀ ਆਪਣੇ ਹੀ ਲੋਕਾਂ ਦੇ ਉੱਤੇ ਸ਼ੈਲਿੰਗ ਕੀਤੀ ਜਾਂਦੀ ਸੀ ਅਤੇ ਤੁਹਾਨੂੰ ਅਸੀਂ ਇੱਕ ਕਲਿੱਪ ਦਿਖਾਉਣ ਜਾ ਰਹੇ ਹਾਂ ਉਸ ਸਮੇਂ CNN ਦਾ। Petro Poroshenko will have a hard time winning back hearts and minds in this city. As the people of Donetsk sweep up the debris of their homes and livelihoods, they are hardened against a president they say is killing his own people. We are Ukrainian, but they kill us, this man says. So we probably need our own country, because these people in Kiev, they are not brothers for us. The shells hit these homes days ago, but the tears are still fresh. 27-го, 28-го, 29-го очень сильно. Фактически мы живем в подвалах. We live on the ground. It was so hard for 2 weeks, especially for 27, 28, 29th. But only today it's quiet. Извините, я пойду. Sorry, I need to go. 2 people were killed outside this block of flats last Wednesday. One of them was a 50-year-old woman, the other a 34-year-old woman. Her husband, who won't talk to us, he says he's in shock, managed to make it down to the cellar with their little child, but she just didn't have the time. And this is a story that repeats itself over and over in dozens of apartment blocks, with civilians being killed by the constant shelling around Donetsk. The city's trauma hospital is filled with a civilian wounded, shrapnel embedded in the flesh and bone of market sellers' legs, the broken limbs of pensioners far too old to run. There was one war, and this is the second war, this old lady tells me. I was born in 1940 in World War II,
and I will probably die before this war is over. Valentina Popova in the next-door ward lost her leg and her arm to indiscriminate artillery shells. Switching to the Ukrainian language, she makes a heart-rending plea to the president. We used to dance, sing, do everything in Ukrainian, she says. Poroshenko, Mr. Poroshenko, please listen to us. Why don't you understand your people? Be a man, be human. Please stop your aggression. Stop this war. But there is little sign of that. This once thriving city is now half empty, its railway station bombed. The forces unleashed by this conflict, greater perhaps than Mr. Poroshenko can control. Diana Magne, CNN, Donetsk, Ukraine. ਦੋਸਤੋ 2014 ਦੇ coup ਤੋਂ ਬਾਅਦ ਪੋਸ਼ੰਕੋ ਰਾਸ਼ਟਰਪਤੀ ਬਣ ਜਾਂਦੇ ਹਨ ਯੂਕਰੇਨ ਦੇ। ਤੁਸੀਂ ਇਸ ਕਲਿੱਪ ਦੇ ਵਿੱਚ ਦੇਖਿਆ ਹੋਵੇਗਾ ਕਿ ਲੋਕੀ ਪੋਸ਼ੰਕੋ ਨੂੰ ਸ਼ੈਲਿੰਗ ਬੰਦ ਕਰਨ ਦੇ ਲਈ ਕਹਿ ਰਹੇ ਹਨ ਆਪਣੇ ਹੀ ਲੋਕਾਂ ਦੇ ਉੱਤੇ। ਫਿਰ ਉਸ ਤੋਂ ਬਾਅਦ 2014 ਦੇ ਵਿੱਚ ਰਸ਼ੀਆ ਦੇ ਵੱਲੋਂ ਕ੍ਰਾਈਮੀਆ ਦੇ ਵਿੱਚ ਆਪਰੇਸ਼ਨ ਕੀਤਾ ਜਾਂਦਾ ਹੈ ਤੇ ਕ੍ਰਾਈਮੀਆ ਨੂੰ ਆਪਣੇ ਕੰਟਰੋਲ ਦੇ ਵਿੱਚ ਲਿਆ ਜਾਂਦਾ ਹੈ। ਦੋਸਤੋ 2014 ਦੇ ਵਿੱਚ ਮਿੰਸਕ ਅਕੋਰਡ 1 ਸਾਈਨ ਹੁੰਦਾ ਹੈ ਰਸ਼ੀਆ ਅਤੇ ਯੂਕਰੇਨ ਦੇ ਵਿੱਚ, ਜੋ ਕਿ ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਿਆ। ਫਿਰ 13 ਨਕਾਤੀ ਪ੍ਰੋਗਰਾਮ ਨੂੰ ਲੈ ਕੇ 2015 ਦੇ ਵਿੱਚ ਮਿੰਸਕ ਐਗਰੀਮੈਂਟ 2 ਸਾਈਨ ਹੁੰਦਾ ਹੈ ਫਰਾਂਸ, ਜਰਮਨੀ, ਰਸ਼ੀਆ ਅਤੇ ਯੂਕਰੇਨ ਦੇ ਨੇਤਰਤਵ ਵਿੱਚ, ਜਿਸ ਦੇ ਤਹਿਤ 13 ਨਕਾਤੀ ਪ੍ਰੋਗਰਾਮ ਜਿਸ ਦੇ ਵਿੱਚ ਪ੍ਰਿਜ਼ਨਰ ਐਕਸਚੇਂਜ, ਸੀਜ਼ ਫਾਇਰ ਅਤੇ ਹੋਰ ਮੁੱਦੇ ਸਨ। ਦਰਅਸਲ ਇਹ ਵੈਸਟਰਨ ਕੰਟਰੀਆਂ ਦੇ ਵੱਲੋਂ ਇੱਕ ਤਰ੍ਹਾਂ ਟਾਈਮ ਬਾਏ ਕਰਨ ਦੀ ਕੋਸ਼ਿਸ਼ ਸੀ ਯੂਕਰੇਨ ਦੇ ਲਈ ਅਤੇ ਯੂਕਰੇਨ ਦੀ ਮਿਲਟਰੀ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼। ਦੋਸਤੋ ਨੇਟੋ ਦੇ ਵਿੱਚ ਸਭ ਤੋਂ ਸਟਰੋਂਗ ਮਿਲਟਰੀ ਅਮਰੀਕਾ ਦੀ ਹੈ ਅਤੇ ਨੇਟੋ ਦੇ ਪੈਸੇ ਦੇ ਨਾਲ ਬਣੀ ਹੋਈ ਦੂਜੇ ਨੰਬਰ ਦੀ ਸਟਰੋਂਗ ਮਿਲਟਰੀ ਜੋ ਕਿ ਨੇਟੋ ਦਾ ਪਾਰਟ ਨਹੀਂ, ਉਹ ਯੂਕਰੇਨ ਦੀ ਸੀ। ਫਿਰ ਕਠਪੁਤਲੀ ਸਰਕਾਰ ਬਣਨ ਤੋਂ ਬਾਅਦ ਇੱਕ ਕਮੇਡੀਅਨ ਨੂੰ ਉਭਾਰਿਆ ਜਾਂਦਾ ਹੈ ਅਤੇ ਇੱਕ ਯੂਕਰੇਨ ਦੇ ਵਿੱਚ ਡਰਾਮਾ ਫੇਮਸ ਹੁੰਦਾ ਹੈ ਜਿਸ ਦੇ ਵਿੱਚ ਮੇਨ ਲੀਡ ਰੋਲ ਕਰ ਰਹੇ ਸਨ ਵਾਲਦਮਿਰ ਜ਼ੈਲੈਂਸਕੀ ਅਤੇ 2019 ਦੇ ਵਿੱਚ ਪੀਸ ਦੇ ਨਾਂ ਦੇ ਉੱਤੇ ਕੰਪੇਨ ਕਰਕੇ ਉਹ ਬਣ ਜਾਂਦੇ ਹਨ ਰਾਸ਼ਟਰਪਤੀ ਯੂਕਰੇਨ ਦੇ। ਉਹਨਾਂ ਨੇ ਆਪਣੀ ਕੰਪੇਨ ਦੇ ਦੌਰਾਨ ਇਹ ਕਿਹਾ ਸੀ ਕਿ ਉਹ ਰਸ਼ੀਆ ਦੇ ਨਾਲ ਪੀਸ ਲਿਆਉਣਗੇ, ਪਰ ਜਦੋਂ ਉਹ ਰਾਸ਼ਟਰਪਤੀ ਬਣੇ ਯੂਕਰੇਨ ਦੇ ਤਾਂ ਉਹ ਪ੍ਰੋ ਵੈਸਟਰਨ ਯਾਨੀ ਕਿ ਨੇਟੋ ਨੂੰ ਜੁਆਇਨ ਕਰਨ ਦੀਆਂ ਗੱਲਾਂ ਕਰਨ ਲੱਗੇ। ਦੋਸਤੋ ਜੇ ਤੁਸੀਂ ਅਮਰੀਕਾ ਨੂੰ ਰਸ਼ੀਆ ਦੀ ਥਾਂ 'ਤੇ ਰੱਖੋ ਅਤੇ ਇਹ ਸੋਚੋ ਕਿ ਅਮਰੀਕਾ ਕਦੀ ਵੀ ਬਰਦਾਸ਼ਤ ਕਰੇਗਾ ਕਿ ਮੈਕਸੀਕੋ ਜਾਂ ਕੈਨੇਡਾ ਦੇ ਵਿੱਚ ਨਿਊਕਲੀਅਰ ਮਿਸਾਈਲਾਂ ਉਹਦੇ ਉੱਤੇ ਤਾਣੀਆਂ ਹੋਣ, ਇਹੀ ਚੀਜ਼ ਜੋ ਰਸ਼ੀਆ ਨਹੀਂ ਬਰਦਾਸ਼ਤ ਕਰ ਸਕਦਾ। ਇੱਕ ਵੱਡਾ ਮੁਲਕ ਹੋਣ ਦੇ ਕਾਰਨ ਰਸ਼ੀਆ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਹੈ ਅਤੇ ਇੱਕ ਵੱਡਾ ਮੁਲਕ ਹੋਣ ਦੇ ਕਾਰਨ ਉਹਨਾਂ ਦੀ ਸਭ ਤੋਂ ਵੱਡੀ ਚੁਣੌਤੀ ਹੀ ਇਕੱਠੇ ਰਹਿਣਾ ਹੈ। ਦੋਸਤੋ ਫਰਵਰੀ 2022 ਦੇ ਵਿੱਚ 24 ਫਰਵਰੀ ਨੂੰ ਰਸ਼ੀਆ ਅਟੈਕ ਕਰ ਦਿੰਦਾ ਹੈ ਯੂਕਰੇਨ ਦੇ ਉੱਤੇ ਸਪੈਸ਼ਲ ਆਪਰੇਸ਼ਨ ਕਹਿ ਕੇ ਅਤੇ ਸਾਰੇ ਰਸ਼ੀਅਨ ਸਪੀਕਿੰਗ ਏਰੀਆ ਦੇ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਵੈਸਟਰਨ ਕੰਟਰੀਆਂ ਦੇ ਵੱਲੋਂ ਬੇਹਤਾਸ਼ਾ ਹੀ ਸਪੋਰਟ ਯੂਕਰੇਨ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ $70 ਬਿਲੀਅਨ ਅਮਰੀਕਾ, $35 ਬਿਲੀਅਨ ਯੂਰੋਪੀਅਨ ਯੂਨੀਅਨ, $11 ਬਿਲੀਅਨ UK, $7 ਬਿਲੀਅਨ ਜਾਪਾਨ, $5.25 ਬਿਲੀਅਨ ਕੈਨੇਡਾ ਅਤੇ ਹੋਰ ਮੁਲਕ ਸਨ। ਤੁਸੀਂ ਦੇਖ ਸਕਦੇ ਹੋ ਕਿ ਪੀਸ ਦੀ ਕਿਤੇ ਵੀ ਗੱਲ ਨਹੀਂ ਹੋ ਰਹੀ। ਦੋਸਤੋ ਇਹਦੇ ਨਾਲ ਹੀ ਅਸੀਂ ਇੱਕ ਮਿਲਦੇ ਹੋਏ ਵਾਰ ਦੀ ਗੱਲ ਕਰਾਂਗੇ ਜੋ ਕਿ 2020 ਦੇ ਵਿੱਚ ਹੋਇਆ ਅਰਮੇਨੀਆ ਅਤੇ ਅਜ਼ਰਬਾਈਜਾਨ ਦੇ ਵਿਚਾਲੇ। ਅਰਮੇਨੀਆ ਦੀ ਕਿਸੇ ਨੇ ਮਦਦ ਨਾ ਕੀਤੀ ਅਤੇ ਅਜ਼ਰਬਾਈਜਾਨ ਨੇ ਉਹਦੇ 'ਤੇ ਹਮਲਾ ਕਰਕੇ ਉਸਦੇ ਕੁਝ ਹਿੱਸੇ ਲੈ ਲਏ ਅਤੇ ਹੁਣ ਹਾਲਾਂਕਿ ਅਰਮੇਨੀਆ ਨੂੰ ਆਪਣਾ ਇਲਾਕਾ ਗਵਾਉਣਾ ਪਿਆ, ਪਰ ਕਿਸੇ ਦੀ ਮਦਦ ਨਾ ਕਰਨ ਦੇ ਕਾਰਨ ਉਹ ਯੁੱਧ ਸਿਰਫ 44 ਦਿਨ ਹੀ ਚੱਲ ਸਕਿਆ ਅਤੇ ਅਰਮੇਨੀਆ ਆਪਣੇ ਕੁਝ ਹਿੱਸੇ ਗਵਾ ਦਿੰਦਾ ਹੈ, ਪਰ ਇੱਕ ਦੇਸ਼ ਦੇ ਤਹਿਤ ਉਹ ਅਜੇ ਵੀ ਇੱਕ ਮੌਜੂਦ ਹੈ।
ਪਰ ਜੇ ਅਸੀਂ ਦੇਖੀਏ ਯੂਕਰੇਨ ਦੇ ਵਿੱਚ ਇਸ ਸਮੇਂ 4 ਲੱਖ ਤੋਂ ਵੱਧ ਫੌਜੀ ਮਰਨ ਦੀ ਗੱਲਬਾਤ ਸਾਹਮਣੇ ਆ ਰਹੀ ਹੈ ਅਤੇ ਉਸ ਦੇ ਮੁਕਾਬਲਨ ਰਸ਼ੀਆ ਨੇ ਸਿਰਫ ਆਪਣੇ 50 ਤੋਂ 60 ਹਜ਼ਾਰ ਫੌਜੀ ਹੀ ਗਵਾਏ ਸਨ। ਦੋਸਤੋ ਤੁਹਾਨੂੰ ਗੱਲ ਸੁਣਾਉਂਦੇ ਹਾਂ, ਆ ਕਲਿੱਪ ਤੁਹਾਨੂੰ ਕਲਿੱਪ ਸੁਣਾਉਂਦੇ ਹਾਂ ਟੱਕਰ ਕਾਰਲਸਨ ਅਤੇ ਹੰਗਰੀ ਦੇ ਪ੍ਰਧਾਨ ਮੰਤਰੀ ਦੇ ਵਿਚਾਲੇ ਹੋਈ ਗੱਲਬਾਤ, ਜਿਸ ਦੇ ਵਿੱਚ ਉਹ ਕਹਿ ਰਹੇ ਹਨ ਕਿ ਅਮਰੀਕਾ ਦੇ ਵਿੱਚ ਜੋ ਭਰਮ ਫੈਲਾਇਆ ਜਾ ਰਿਹਾ ਹੈ ਕਿ ਯੂਕਰੇਨ ਇਹ ਵਾਰ ਜਿੱਤ ਰਿਹਾ ਹੈ ਕਿ ਨਹੀਂ, ਤੁਸੀਂ ਸੁਣੋ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਤੁਹਾਨੂੰ ਇਹ ਦੱਸ ਦਈਏ ਕਿ ਵਿਕਟਰ ਔਰਬਨ ਹੰਗਰੀ ਦੇ ਪ੍ਰਧਾਨ ਮੰਤਰੀ ਹਨ ਅਤੇ ਹੰਗਰੀ USSR ਦਾ ਹਿੱਸਾ ਹੁੰਦਾ ਸੀ ਦੂਜੇ ਵਰਲਡ ਵਾਰ ਤੋਂ ਬਾਅਦ, ਅਤੇ ਵਿਕਟਰ ਔਰਬਨ ਵੀ ਰਸ਼ੀਆ ਦੇ ਖਿਲਾਫ ਯਾਨੀ ਕਿ USSR ਦੇ ਖਿਲਾਫ ਲੜਦੇ ਰਹੇ। ਸੁਣੋ ਉਹਨਾਂ ਦਾ ਕੀ ਕਹਿਣਾ ਹੈ ਟੱਕਰ ਕਾਰਲਸਨ ਨੂੰ ਯੂਕਰੇਨ ਦੇ ਵਿੱਚ ਚੱਲ ਰਹੀ ਜੰਗ ਦੇ The United States, the view is that Ukraine is winning this war. It doesn't sound like that's true. No, it's a lie. It's not just a misunderstanding, it's a lie. It's impossible. Everybody who's in politics and understand the logic, the figures, the data, no way. Why is it impossible? Because that way, the poor Ukrainians die every day. Yes. Hundreds and thousands, you know. So my heart is with them. So it's tragedy. It's tragedy for Ukraine. But they will run out earlier from the soldiers, number of soldiers, than the Russians. What finally will count is boots on the ground. And the Russians are far stronger, far numerous, more numerous There's more than the of Ukrainians. them. Many more. So this strategy, what we are just supporting, is a bad engineering. ਦੋਸਤੋ ਹੁਣ ਤੁਹਾਨੂੰ ਸੁਣਾਉਂਦੇ ਹਾਂ ਜੋ ਬਾਈਡਨ ਦਾ ਕੀ ਕਹਿਣਾ ਹੈ ਅਸਲੇ ਨੂੰ ਲੈ ਕੇ ਇਸ ਜੰਗ ਦੇ ਵਿੱਚ। Where Ukraine continues to be brutally attacked across the board by munitions, by these cluster munitions that have dud rates that are very, very low, very high, that are a danger to civilians, number one. Number two, the Ukrainians are running out of ammunition. The ammunition that they call them 155 millimeter weapons. This is a war relating to munitions, and they're running out of that ammunition, and we're low on it. And so what I finally did, took the recommendation of the Defense Department to, not permanently, but to allow for, in this transition period where we get more 155 weapons, these shells for the Ukrainians, to provide them with something that has a very low dud rate. It's about I think it's 150. ਦੋਸਤੋ ਯੂਕਰੇਨ ਦੀ ਹਾਲਤ ਦਿਨੋਂ ਦਿਨ ਖਸਤਾ ਹੋ ਰਹੀ ਹੈ ਅਤੇ ਉਹ ਮੈਨ ਪਾਵਰ ਤੋਂ ਵਾਂਝਾ ਹੋ ਰਿਹਾ ਹੈ। ਹੁਣ ਯੂਕਰੇਨ ਦੇ ਵਿੱਚ ਕੋਈ ਵੀ ਮਿਲਟਰੀ ਉਮਰ ਦਾ ਆਦਮੀ ਛੇਤੀ ਕਿਤੇ ਨਹੀਂ ਲੱਭਦਾ ਅਤੇ ਜੋ ਵੀ ਲੱਭ ਰਹੇ ਹਨ ਉਹਨਾਂ ਨੂੰ ਰਸ਼ੀਆ ਦੇ ਵਿੱਚ ਜੰਗ ਦੇ ਵਿੱਚ ਭੇਜਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਰਸ਼ੀਆ ਨੇ 3 ਲੇਅਰ ਦੀ ਡਿਫੈਂਸ ਲਾਈਨ ਬਣਾਈ ਹੋਈ ਹੈ ਅਤੇ ਯੂਕਰੇਨ ਅਜੇ ਵੀ ਪਹਿਲੀ ਡਿਫੈਂਸ ਲਾਈਨ ਤੱਕ ਨਹੀਂ ਪਹੁੰਚ ਸਕਿਆ ਅਤੇ ਘੱਟੋ ਘੱਟ ਨਹੀਂ ਤੇ 90% ਏਰੀਆ ਦੇ ਵਿੱਚ ਰਸ਼ੀਆ ਦਾ ਕਬਜ਼ਾ ਹੈ, ਜੋ ਕਿ ਰਸ਼ੀਅਨ ਸਪੀਕਿੰਗ ਏਰੀਆ ਹੈ। ਦੋਸਤੋ ਯੂਕਰੇਨ ਆਪਣੀ ਮੈਨ ਫੋਰਸ ਤੋਂ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਹੈ ਅਤੇ ਹੁਣ ਉਹ 70 ਸਾਲ ਤੱਕ ਦੇ ਬੁੜੇ ਵੀ ਫੌਜ ਦੇ ਵਿੱਚ ਭੇਜ ਰਿਹਾ ਹੈ ਰਸ਼ੀਆ ਦੇ ਲਈ ਲੜਨ ਦੇ ਲਈ। ਰਸ਼ੀਅਨ ਫੌਜਾਂ ਇੰਤਜ਼ਾਰ ਕਰ ਰਹੀਆਂ ਹਨ ਅਤੇ ਯੂਕਰੇਨੀਅਨ ਫੌਜੀ ਆ ਰਹੇ ਹਨ ਤੇ ਉਹਨਾਂ ਨੂੰ ਹਲਾਕ ਕੀਤਾ ਜਾ ਰਿਹਾ ਹੈ। ਦੋਸਤੋ ਪੁਤਿਨ ਇਹ ਵੇਟ ਕਰ ਰਿਹਾ ਹੈ ਕਿ ਵੈਸਟਰਨ ਕੰਟਰੀਆਂ ਦੀ ਇਕਨੋਮਿਕ ਹਾਲਤ ਕੋਈ ਚੰਗੀ ਨਹੀਂ। ਬਾਈਡਨ ਨੇ ਰਸ਼ੀਆ ਨੂੰ ਸਵਿਫਟ ਸਿਸਟਮ ਚੋਂ ਕੱਢ ਕੇ ਇੱਕ ਬਟਨ ਦਬਾ ਦਿੱਤਾ ਹੈ, ਜਿਸ ਦੇ ਕਾਰਨ ਇੱਕ ਪੈਰਲਲ ਸਿਸਟਮ ਉਭਾਰਿਆ ਜਾ ਰਿਹਾ ਹੈ ਰਸ਼ੀਆ ਦੇ ਦੁਆਰਾ ਟ੍ਰੇਡ ਕਰਨ ਦੇ ਲਈ। ਦੋਸਤੋ ਅਮਰੀਕਾ ਦੁਆਰਾ F-16 ਦੇਣ ਦੀ ਗੱਲ ਹੋ ਰਹੀ ਹੈ ਯੂਕਰੇਨ ਨੂੰ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਕੱਲੇ ਜਹਾਜ਼ ਉਡਾਉਣ ਦੇ ਨਾਲ ਹੀ ਸਾਰੇ ਮਸਲੇ ਹੱਲ ਹੋ ਜਾਣਗੇ। ਕੀ ਰਸ਼ੀਆ ਦੇ ਕੋਲ 에ਅਰ ਡਿਫੈਂਸ ਸਿਸਟਮ ਨਹੀਂ ਹੈ? ਕਿ ਯੂਕਰੇਨ ਦੇ ਕੋਲ
ਰਨਵੇ ਹੈ F-16 ਨੂੰ ਸਪੋਰਟ ਕਰਨ ਦੇ ਲਈ? ਕਿ ਯੂਕਰੇਨ ਦੇ ਕੋਲ ਸਪੋਰਟ ਹੈ F-16 ਨੂੰ ਹਵਾ ਦੇ ਵਿੱਚ ਉਡਾਉਣ ਦੇ ਲਈ? ਤੁਹਾਨੂੰ ਪਤਾ ਹੀ ਹੋਏਗਾ ਕਿ ਯੂਕਰੇਨੀਅਨ ਪਾਇਲਟ ਮਿਗ ਜਹਾਜ਼ ਸਿੱਖੇ ਹਨ, ਕਿਉਂਕਿ ਉਹਨਾਂ ਦੀ ਟੈਕਨੋਲੋਜੀ ਰਸ਼ੀਆ ਦੇ ਨਾਲ ਸਾਂਝੀ ਹੈ। ਕੀ ਉਹਨਾਂ ਲਈ ਸੌਖਾ ਹੋਏਗਾ ਕਿ ਉਹ ਮਿਗ ਛੱਡ ਕੇ F-16 ਸਿੱਖਣ? ਕਿਉਂਕਿ ਉਹਨਾਂ ਨੂੰ ਸਾਰੀ ਹੀ ਟੈਕਨੋਲੋਜੀ ਦੁਬਾਰਾ ਸਿੱਖਣੀ ਪਏਗੀ। ਦੋਸਤੋ, ਉਸ ਤੋਂ ਇਲਾਵਾ 100 ਦੇਸ਼ਾਂ ਤੋਂ ਵੱਧ ਬੈਨ, ਯਾਨੀ ਕਿ ਕੁਝ 108 ਦੇਸ਼ਾਂ ਦੇ ਵਿੱਚ ਬੈਂਡ ਕਲਸਟਰ ਬੰਬ ਵੀ ਰਸ਼ੀਆ ਵਿੱਚ ਭੇਜੇ ਜਾ ਰਹੇ ਹਨ। ਕਲਸਟਰ ਬੰਬ ਕਈ ਵਾਰੀ ਪੂਰੇ ਨਹੀਂ ਫੜਦੇ ਅਤੇ ਉਹਨਾਂ ਦੇ ਵਿੱਚੋਂ ਗੇਂਦਨੁਮਾ ਬੰਬ ਥੱਲੇ ਡਿੱਗ ਜਾਂਦੇ ਹਨ ਅਤੇ ਬੱਚੇ ਜਾਂ ਕੁਝ ਹੋਰ ਬਜ਼ੁਰਗ ਕੁਝ ਵੀ ਉਹ ਬਾਲ ਸਮਝ ਕੇ ਉਸ ਨੂੰ ਫੜ ਸਕਦੇ ਹਨ ਅਤੇ ਉਹ ਫੜ ਜਾਂਦਾ ਹੈ, ਜਿਸ ਦੇ ਕਾਰਨ ਕਿ ਇਸ ਨੂੰ ਵਰਲਡ ਦੇ ਵਿੱਚ ਕੁਝ ਬੈਨ ਕੀਤਾ ਗਿਆ ਹੈ। ਪਰ ਵੈਸਟਰਨ ਕੰਟਰੀਆਂ ਯੂਕਰੇਨ ਨੂੰ ਇਹੀ ਸਮਾਨ ਸਪੋਰਟ ਕਰ ਰਹੀਆਂ ਦੋਸਤੋ। ਪਰ ਇਸ ਦਾ ਹੱਲ ਕੀ ਹੈ? ਇਸ ਦਾ ਹੱਲ ਤੁਹਾਨੂੰ ਫਿਰ ਸੁਣਾਉਂਦੇ ਹਾਂ ਟੱਕਰ ਕਾਰਲਸਨ ਅਤੇ ਵਿਕਟਰ ਔਰਬਾਨ ਦੇ ਵਿੱਚ ਹੋਈ ਗੱਲਬਾਤ ਦੇ ਵਿੱਚ। ਸੁਣੋ ਇਹਨਾਂ ਦਾ ਕੀ ਕਹਿਣਾ। So back to the piece, if you were in charge, or if Trump were to win in 2024, how would you approach that? What would it look like, the settlement? First, you should admit, probably publicly acknowledging, that the key is in your hand. So if United States would like to have a peace, next morning there is a peace. Because it's obvious that the Ukrainians, the poor Ukrainians on their own, they are not competitive in this war. So if there is no money and there is no equipments from the West and especially from the United States, the war is over. Yes. The solution is in your hand. Is in the hand of your president. The present one or the future one. But you will solve it. The United States can do it, nobody else. It's not the solution for the Ukrainians. Of course, it's about Ukrainians. They cannot be neglected. They must be involved. But the real factor is not Ukraine. The real factor is intention of the United States. Yes. ਤੁਸੀਂ ਸੁਣਿਆ ਕਿ ਵਿਕਟਰ ਔਰਬਾਨ ਦਾ ਕਹਿਣਾ ਹੈ ਕਿ ਇਸ ਦਾ ਹੱਲ ਸਿਰਫ ਤੇ ਸਿਰਫ ਅਮਰੀਕਾ ਦੇ ਹੱਥ ਦੇ ਵਿੱਚ ਹੈ। ਕੀ ਤੁਹਾਨੂੰ ਪਤਾ ਹੈ ਕਿ ਬਲੈਕ ਰੌਕ ਵਰਗੀਆਂ ਵੱਡੀਆਂ ਕੰਪਨੀਆਂ, ਐਸੈਟ ਮੈਨੇਜਮੈਂਟ ਕੰਪਨੀਆਂ ਯੂਕਰੇਨ ਨੂੰ ਦੁਬਾਰਾ ਬਣਾ ਰਹੀਆਂ ਹਨ ਬਿਲਡ ਬੈਕ ਬੈਟਰ ਦੇ ਨਾਂ ਦੇ ਉੱਤੇ, ਅਤੇ ਵਲਦਮਿਰ ਜ਼ੈਲੈਂਸਕੀ ਵੀ ਇਸ ਦੇ ਵਿੱਚ ਪੂਰਾ ਇਨਵੋਲਵ ਹੈ ਅਤੇ ਉਹ ਇਸ ਕਰਕੇ ਖੁਸ਼ ਹੈ ਕਿ ਵੈਸਟਰਨ ਕੰਪਨੀਆਂ, ਜਿਨ ਕਿ ਅਮਰੀਕਨ ਕੰਪਨੀਆਂ ਬਲੈਕ ਰੌਕ ਵਰਗੀਆਂ ਯੂਕਰੇਨ ਨੂੰ ਦੁਬਾਰਾ ਖੜਾ ਕਰ ਰਹੀਆਂ ਹਨ ਅਤੇ ਉਸ ਦੇ ਐਗਰੀਕਲਚਰ ਦੇ ਉੱਤੇ, ਉਸ ਦੇ ਰਿਸੋਰਸ ਦੇ ਉੱਤੇ ਕਬਜ਼ਾ ਕਰਦੀਆਂ ਹੀ ਜਾ ਰਹੀਆਂ। ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਕਿ 2024 ਦੇ ਵਿੱਚ ਅਮਰੀਕਾ ਦੇ ਵਿੱਚ ਆ ਰਹੀਆਂ ਇਲੈਕਸ਼ਨਾਂ ਦਾ ਪ੍ਰਭਾਵ ਵੀ ਯੂਕਰੇਨ ਵਾਰ ਦੇ ਉੱਤੇ ਪਏਗਾ। ਅਮਰੀਕਾ ਨੇ ਤਕਰੀਬਨ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਯੂਕਰੇਨ ਹਾਰ ਰਿਹਾ ਹੈ ਅਤੇ ਇਸ ਜੰਗ ਨੂੰ ਵਧਾ ਹੀ ਰਿਹਾ ਹੈ। ਸਾਨੂੰ ਲੋੜ ਹੈ ਇਸ ਟਾਈਮ ਪੀਸ ਦੀ ਅਤੇ ਦੁਨੀਆ ਨੂੰ ਜੰਗ ਤੋਂ ਬਚਾਉਣ ਦੇ ਲਈ, ਖਾਸ ਕਰਕੇ ਵਰਲਡ ਵਾਰ 3 ਤੋਂ ਬਚਾਉਣ ਦੇ ਲਈ। ਦੋਸਤੋ, ਸਾਰੇ ਹੀ ਯੂਰਪ ਨੂੰ ਪਤਾ ਹੈ ਕਿ ਯੂਕਰੇਨ ਇੱਕ ਕਰਪਟ ਮੁਲਕ ਹੈ ਅਤੇ ਬਿਲੀਅਨਸ ਡਾਲਰ ਉੱਥੇ ਭੇਜੇ ਜਾ ਰਹੇ ਹਨ ਜਿਨ੍ਹਾਂ ਦਾ ਕੋਈ ਹਿਸਾਬ ਨਹੀਂ, ਅਤੇ ਜੰਗ ਨੂੰ ਪ੍ਰਮੋਟ ਹੀ ਕੀਤਾ ਜਾ ਰਿਹਾ ਹੈ। ਸਾਨੂੰ ਇਸ ਟਾਈਮ ਦੇ ਵਿੱਚ ਲੋੜ ਹੈ ਪੀਸ ਦੀ ਅਤੇ ਸੀਜ਼ ਫਾਇਰ ਦੀ। ਦੋਸਤੋ, ਮੈਂ ਕੋਈ ਪ੍ਰੋ ਰਸ਼ੀਅਨ ਜਾਂ ਪ੍ਰੋ ਪੁਤਿਨ ਨਹੀਂ, ਪਰ ਮੈਂ ਪ੍ਰੋ ਸੱਚ ਹਾਂ। ਇਹ ਜੰਗ ਵੱਧ ਗਈ, ਜੇ ਨਿਊਕਲੀਅਰ ਬੰਬ ਚੱਲ ਗਏ ਤਾਂ ਫਿਰ ਇਹ ਦੁਨੀਆ ਨਹੀਂ ਬਚੇਗੀ। ਤੋ ਤੁਹਾਡੇ ਸਾਹਮਣੇ ਇਹੀ ਗੁਜ਼ਾਰਿਸ਼ ਹੈ ਕਿ ਇਸ ਜੰਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ ਅਤੇ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ। ਧੰਨਵਾਦ।